ये दोनों बच्चे बेचारे उत्थे इंडोनेशिया जेल के कतल केस फसा दिते सरकार ने। तो अं अपील करते हैं कि साढ़े को सरकार उधर वकीलों जो कि कोई खर्चा खुर्चा देने वास्ते है नहीं, खर्चा बहुत मांगते हैं वकील। तो पर यही लोगों बारे बेनती करते हैं बेचारे कि साड़ी मदद की जाए, जिदा भी बाहर जे बाहर देश में गए बेचारे उन्हें भी मदद करना, होर भी साढ़े जो भैन सज्जन भरा ने सब ने साड़ी मदद करना। उन्होंने नौजवानों उत्थे कतल केस के एजेंट के वलों फसा के एयरपोर्ट दो उन्होंने अरैसट कर लिया इंडोनेशिया के पुलिस ने, जी कि सानू सोशल मीडिया द्वारा ही खबर मिलती है कि साढ़े बच्चों उत्थे फांसी की सज़ा होगी। सोशल मीडिया से एक वीडियो वायरल हुई सी जिस विच मस्कट गए दो नौजवानों किसी कतल केस विच फांसी की सज़ा सुनाई गई सी, जिन्हां दे परिवारां वल्लों अपने बच्चों नूं बचाउण वास्ते लोकां अगे मदद की अपील की गई है कि बच्चों के केस लड़न वास्ते बहुत सारे पैसों की जरूरत है, सो उन्हां दी मदद की जाए। परिवार अनुसार उन्हां दे बच्चों ते कतल का झूठा केस पाया गया है, जिन्हां वास्ते वकील करके उन्हां नूं बचाउण लई मदद की लोड़ है। सर जो बच्चे इंडोनेशिया फसे हुए आ 9 तरीक तो घरों चले सी, जी 13-5 नूं उत्थे अरैसट होंदे आ, ते उस रिगार्डिंग जी कॉन्फ्रेंस हो रही है जी। पक्ष सर ये रखना चाहते आप जो अपने बच्चे उत्थे फसे हुए आ, ठीक है जी, मैं 3-4 बार उन्होंने मुलाकात करके आया जाके, ठीक है जी, उन्होंने नाल मुलाकात हुई है। मुलाकात होने के बावजूद उन्होंने हालात बहुत ही खराब आ उत्थे, ठीक है जी। उस तो बाद उधर के लॉयर ना गलबात हुई है, ठीक है जी, लॉयर दीयां फीसां उत्थे बहुत वड्डी अमाउंट दे विच आ, उहदे करके ये फैमिलियां जिहड़ियां इन्नियां अफोर्ड नहीं कर सकदियां। जिहड़े मोदियां वाले परिवार आ उन्होंने तो ऑलरेडी जमीन गहने पाई हुई है, तो जिहड़े गगोमाल वाले परिवार आ उन्होंने ऑलरेडी घर गिरवी रखा हुआ, तो वकीलों फीसा बहुत वड्डी अमाउंट दे विच आ। ते मेरी तो यही अपील आ सारे भैन भरावां एन आर आई वीरां नूं, ते इन्हां फैमिलियां की मदद करन, वध तो वध मदद करन, जो एन जी ओ अपने पंजाब दे विच आ वह भी इन्हां फैमिलियां दे अगे आण के मदद करन। बाकी जिहड़ियां सियासी पार्टियां वह भी साथ दे रहियां ने, बाकी भगवंत मान साहब नूं वी अपील आ ते इन्हां फैमिलियां की वध तो वध मदद करन। वकील के नाल ये गलबात हुई आ, इन्हां दे उत्ते जिहड़ा उधर दा एजेंट आ जिन्हां ने इत्थों लड़कियां नूं खड़िया है उन्हां ने इन्हां नूं कतल दे केस दे विच फसा दित्ता गया है, ते इन्हां दे धारावां वी जिहड़ियां बहुत ज्यादा सख्त लाईआं, उन्हां धारावां दे विच उम्र कैद की सज़ा भी हो सकती है, 10-20 साल की सज़ा भी हो सकती है, ते 5-7 साल की सज़ा भी हो सकती है जी। हालात उन्होंने अंदर तो बहुत बुरे हालात जी, बाकी रोटी वगैरह उत्थे मिलती नहीं गी, तो बहुत बुरे हालात ने, बहुत ज़्यादा ही तंग ने बच्चे, तो बहुत रोंदे करपाते ने उत्थे अपने दो ही इंडियन आ, बाकी उधर दे आ, तो इन्हां बच्चों नूं ना तो उधर की जबान आउंदी आ, तो बाकी इंग्लिश पक्षों भी बहुत वीक ने, तो बहुत मुश्किल टाइम पास कर रहे ने अंदर। की नाम ने दो बच्चे जिहड़े गए सी, उमर किन्नी? ਜਿਹੜੇ ਅਜੇ ਪਾਲ ਆ ਉਹ ਪਿੰਡ ਮੋਦਿਆਂ ਦਾ, ਜਿਹੜਾ ਗੁਰਮੇਲ ਸਿੰਘ ਆ ਗੱਗੋਮਾਲ ਦੇ ਆ, ਦੋਨਾਂ ਦੀ 20-21 ਸਾਲ ਉਮਰ ਆ ਜੀ। ਤੁਸੀਂ ਕੀ ਲੱਗਦੇ ਹੋ? ਮੇਰੇ ਉਹ ਮਾਮਾ ਜੀ ਦਾ ਬੇਟਾ ਹੈ ਜਿਹੜਾ ਮੋਦਿਆਂ ਤੋਂ ਆ, ਜਿਹੜਾ ਦੂਸਰਾ ਪਰਿਵਾਰ ਉਹ ਵੀ ਮਾਮਾ ਜੀ ਦਾ ਬੇਟਾ ਲੱਗਦਾ ਹੈ, ਉਹ ਵੈਸੇ ਅਸਲ 'ਚ ਮਾਮੇ ਭੂਆ ਦੇ ਪੁੱਤ ਨੇ, ਅਤੇ ਜਿਸ ਤਰ੍ਹਾਂ ਅਸੀਂ ਮਾਮੇ ਭੂਆ ਦੇ ਪੁੱਤ। ਤੁਸੀਂ ਸਪੈਸ਼ਲ ਬਾਰੇ ਮੁਲਾਕਾਤ ਕਰਨਗੇ ਜੀ ਉਹਨਾਂ ਨਾਲ? ਜੀ ਨਹੀਂ, ਬੇਸਿਕਲੀ ਮੈਂ ਮਲੇਸ਼ੀਆ ਰਹਿੰਦਾ ਜੀ, ਅਤੇ ਉਸ ਤੋਂ ਬਾਅਦ ਮੈਨੂੰ ਕਾਲ ਆਉਂਦੀ ਹੈ ਇੰਡੀਆ ਤੋਂ, ਅਤੇ ਆਹ ਗੱਲਬਾਤ ਹੋ ਗਈ ਆ। ਉੱਧਰ ਸੋਸ਼ਲ ਮੀਡੀਆ 'ਤੇ ਵੀ ਜਦੋਂ ਨਿਊਜ਼ ਦੇਖੀ ਆ, तो कहिंदे जी इन्हां नूं फांसी हो गई है, जदों उत्थे जाके मैं इंडिया अंबैसी नाल जाके टच च करदा, फिर इन्हां दे नाल जेल दे विच जाके इन्हां नूं मुलाकात करदा, तो फिर ये सारा सच दसदे आ, ते साडे नाल इदां बहुत ज़्यादा तशद्दुद होया, सानूं इत्थों लै गए आ, कुटमार कीती आ, ते साडे कोल पैसे जिहड़े उह वी खोले आ, ते जदों असीं भज्जण दी उत्थों कोशिश कीती आ, ते सानूं बहुत कुट्टिया मारिया गया, ते साडे नाल बहुत तशद्दुद कीता है। बाद विच जदों असीं एयरपोर्ट ते आउने आ, ते सानू मगरों जिहड़ा एजेंट आ सनी कुमार वो जाके उत्थे पुलिस दे नाल रल के ते उन्हां बच्चों नूं उत्थे कतल केस दे विच फसा दिंदा, यानी कि इन्हां ने कतल कीता नहीं हुंदा। नहीं जी, अजे तक ते सरकारां वल्लों कोई मदद नहीं आई, बाकी कुछ सियासी पार्टियां साथ भी दे रहियां ने, ते साडी ते इही उम्मीद इही अपील आ भगवंत मान साहब जिहड़े अपने जिन्ने इलाके निवासी MLA साहब मंत्री साहब
ਸਾਡੀ ਤੇ ਸਾਰਿਆਂ ਗਾੜੀ ਅਰਜ਼ੀ ਆ ਠੀਕ ਹੈ ਜੀ ਤੇ ਅੱਗੇ ਆਣ ਕੇ ਸਾਰੇ ਮਦਦ ਕਰਨ ਜੇ ਉਹ ਵੀ ਐਨ ਜੀ ਓ ਵਗੈਰਾ ਸਾਰੀਆਂ ਸਾਥ ਦੇਣ ਤੁਸੀਂ ਦੱਸਿਆ ਕਿ ਬਹੁਤ ਜ਼ਿਆਦਾ ਅਮਾਊਂਟ ਜਿਹੜੀ ਵਕੀਲਾਂ ਨੂੰ ਮੰਗੀ ਜਾ ਰਹੀ ਜੀ ਜੀ ਉਸ ਨੂੰ ਲੈ ਕੇ ਦੇਖੋ ਜੀ ਇਹ ਕਤਲ ਕੇਸ ਆ ਜੀ ਠੀਕ ਹੈ ਜੀ ਇਹਨਾਂ ਦੇ ਕਤਲ ਕੇਸ ਪਾ ਦਿੱਤਾ ਗਿਆ ਹੈ ਬੱਚੇ ਤੇ ਨਿਰਦੋਸ਼ ਆ ਠੀਕ ਹੈ ਜੀ ਤੇ ਤੁਹਾਨੂੰ ਵੀ ਪਤਾ ਹੀ ਹੈ ਜਦੋਂ ਕਤਲ ਕੇਸ ਦਾ ਨਾਂ ਹੀ ਸੁਣਦੇ ਆ ਤੇ ਵਕੀਲਾਂ ਦੀ ਕਿੱਡੀ ਵੱਡੀ ਅਮਾਊਂਟ ਹੋ ਜਾਂਦੀ ਆ ਇਸ ਕਰਕੇ ਇਹ ਜਿਹੜੀ ਹੁਣ ਕਾਨੂੰਨੀ ਪ੍ਰਕਿਰਿਆ ਦੇ ਨਾਲ ਹੀ ਆਪਣੇ ਜਿਹੜੇ ਬੱਚੇ ਆ ਉਹ ਬਾਹਰ ਆ ਸਕਦੇ ਆ ਤੇ ਇਸ ਕਰਕੇ ਆਪਾਂ ਨੂੰ ਹੁਣ ਸਾਰਿਆਂ ਦਾ ਸਹਿਯੋਗ ਚਾਹੀਦਾ ਹੈ ਫੈਮਿਲੀ ਕਿਉਂਕਿ ਤੁਹਾਨੂੰ ਵੀ ਪਤਾ ਜੇ ਵਕੀਲਾਂ ਦੀਆਂ ਜੇ ਚੰਗਾ ਵਕੀਲ ਕਰਾਂਗੇ ਤੇ ਉਹਦੀ ਕਿੰਨੀ ਫੀਸ ਹੋਏਗੀ ਤੇ ਹੈ ਵੀ ਗਾੜੀ ਕਤਲ ਕੇਸ ਆ ਕੋਈ ਛੋਟਾ ਮੋਟਾ ਕੇਸ ਨਹੀਂ ਗਾ ਤੇ ਇਸ ਕਰਕੇ ਸਾਰੇ ਵੀਰਾਂ ਗੜੀ ਅਪੀਲ ਆ ਤੇ ਇਸ ਫੈਮਿਲੀਆਂ ਦਾ ਸਾਥ ਦੇਣ ਬਾਕੀ ਆਪਣੇ ਅਕਾਊਂਟ ਨੰਬਰ ਸਾਰਾ ਕੁਛ ਮੈਨਸ਼ਨ ਕਰ ਦੇਣਗੇ ਜਿਸ ਵੀ ਕਿਸੇ ਵੀਰ ਨੇ ਜਾਂ ਐਨ ਜੀ ਓ ਭਰਾ ਨੇ ਸਹਿਯੋਗ ਦੇਣਾ ਹੈ ਤੇ ਉਹ ਅੱਗੇ ਆਣ ਕੇ ਸਾਥ ਦੇਣ ਇਹਨਾਂ ਫੈਮਿਲੀਆਂ ਦਾ ਸਰਕਾਰ ਨੂੰ ਇਹੀ ਅਪੀਲ ਆ ਜੀ ਤੇ ਇਹਨਾਂ ਫੈਮਿਲੀਆਂ ਦਾ ਸਾਥ ਦੇਣ ਤੇ ਵੱਧ ਤੋਂ ਵੱਧ ਇਹਨਾਂ ਫੈਮਿਲੀਆਂ ਦੀ ਮਦਦ ਹੋ ਜਾਵੇ ਕਿਉਂਕਿ ਜਵਾਨ ਪੁੱਤ ਜਿਹੜੇ ਆ ਘਰੇ ਆ ਸਕਣ ਹਾਂਜੀ ਮੇਰਾ ਨਾਂ ਸਾਹਿਬ ਸਿੰਘ ਆ ਪਿੰਡ ਮੇਰਾ ਗੁੱਗੂਮਾਲ ਆ ਮੇਰੇ ਬੇਟੇ ਦਾ ਨਾਂ ਗੁਰਮੇਸ਼ ਸਿੰਘ ਆ ਅਜੇਪਾਲ ਸਿੰਘ ਮੇਰਾ ਭਨੇਵਾ ਵਾ ਇਹ ਮੇਰੀ ਭੈਣ ਜੀ ਬੈਠੀ ਹੈ ਆਹ ਮੇਰੇ ਘਰ ਵਾਲੇ ਨੇ ਅਤੇ ਇਹ ਦੋਨੇ ਬੱਚੇ ਵਿਚਾਰੇ ਉੱਥੇ ਇੰਡੋਨੇਸ਼ੀਆ ਜੇਲ੍ਹ ਦੇ ਵਿੱਚ ਕਤਲ ਕੇਸ ਫਸਾ ਦਿੱਤੇ ਸਰਕਾਰ ਨੇ ਅਤੇ ਅਸੀਂ ਇਹ ਅਪੀਲ ਕਰਦੇ ਹਾਂ ਵੀ ਸਾਡੇ ਕੋਲ ਸਰਕਾਰਾਂ ਨੂੰ ਉੱਧਰ ਵਕੀਲਾਂ ਜੋ ਕਿ ਕੋਈ ਖਰਚਾ ਖੁਰਚਾ ਦੇਣ ਵਾਸਤੇ ਹੈ ਨਹੀਂ ਖਰਚਾ ਬਹੁਤ ਮੰਗਦੇ ਨੇ ਵਕੀਲ ਅਤੇ ਪਰ ਇਹ ਹੀ ਲੋਕਾਂ ਗਾੜੀ ਬੇਨਤੀ ਕਰਦੇ ਵਿਚਾਰੇ ਵੀ ਸਾਡੀ ਮਦਦ ਕੀਤੀ ਜਾਵੇ ਜਿੱਦਾਂ ਵੀ ਬਾਹਰ ਜਿਹੜੇ ਬਾਹਰ ਦੇਸ਼ ਵਿੱਚ ਗਏ ਵਿਚਾਰੇ ਉਹਨੂੰ ਵੀ ਮਦਦ ਕਰਨ ਹੋਰ ਵੀ ਸਾਡੇ ਜੋ ਭੈਣ ਸੱਜਣ ਭਰਾ ਨੇ ਸਭ ਸਾਡੀ ਮਦਦ ਕਰਨ ਅਤੇ ਸਾਡੇ ਬੱਚੇ ਜਿਹੜੇ ਆ ਸਕਦੇ ਨੇ ਪਰ ਵਕੀਲਾਂ ਦੇ ਰਾਹੀਂ ਹੀ ਕੋਈ ਉੱਥੇ ਲੜਾਈ ਲੜ ਕੇ ਅਤੇ ਬੱਚੇ ਸਾਡੇ ਘਰ ਆ ਸਕਦੇ ਨੇ ਨਹੀਂ ਗੱਲਬਾਤ ਤਾਂ ਨਹੀਂ ਜੀ ਕੋਈ ਹੁੰਦੀ ਜੀ ਗੱਲਬਾਤ ਪਹਿਲਾਂ ਅੰਦਰੋਂ ਸਰਕਾਰੀ ਕਿਤੇ ਇਹਨਾਂ ਨੇ ਕਰਾਈ ਉਦੋਂ ਬਾਅਦ 'ਚ ਨਹੀਂ ਉਸ ਤੋਂ ਬਾਅਦ ਆਈ ਉਸ ਤੋਂ ਬਾਅਦ ਕੋਈ ਗੱਲ ਨਹੀਂ ਸਾਡੀ ਹੋਈ ਇਹਨਾਂ ਨਾਲ ਅਤੇ ਬਾਕੀ ਆ ਸਾਡਾ ਸ਼ਮਸ਼ੇਰ ਸਿੰਘ ਸਾਡਾ ਭੈਣਾਂ ਇਹ ਗਿਆ ਸੀ ਇਹਨੇ ਦੱਸਿਆ ਵੀ ਉੱਧਰ ਦਾ ਕੋਈ ਖਾਣਾ ਪੀਣਾ ਬਹੁਤ ਮਾੜਾ ਵਾ ਅਤੇ ਬੱਚੇ ਸਾਡੇ ਬਿਮਾਰ ਹੀ ਹੋ ਸਕਦੇ ਨੇ ਅਤੇ ਰੋਟੀ ਪਾਣੀ ਤਾਂ ਉੱਥੇ ਮਿਲਦਾ ਨਹੀਂ ਨਾ ਚਾਹ ਮਿਲਦੀ ਦੱਸਦੇ ਆ ਅਤੇ ਇਸ ਕਰਕੇ ਅਸੀਂ ਸੋਚਦੇ ਸਰਕਾਰਾਂ ਗਾੜੀ ਬੇਨਤੀ ਕਰਦੇ ਜਿੱਦਾਂ ਵੀ ਸਾਡੇ ਬੱਚੇ ਆ ਕਿਸ ਤਰ੍ਹਾਂ ਘਰ ਆ ਜਾਣ ਸਾਡੀ ਭਗਵੰਤ ਮਾਨ ਗਾੜੀ ਪੀੜ ਆ ਵੀ ਸਾਡੇ ਕੁਝ ਹੈਲਪ ਕਰਨ ਸਾਡੀ ਅਤੇ ਸਾਡੇ ਬੱਚੇ ਘਰ ਆਉਣ ਸਾਡੀ ਮੋਦੀ ਤਾਂ ਗੱਲ ਬਚਾ ਕੇ ਅਤੇ ਸਾਡੇ ਬੱਚਿਆਂ ਦਾ ਕੋਈ ਸੋਚਣ ਇਹਦੇ ਬਾਰੇ ਵੀ ਪੰਜਾਬੀ ਭਰਾ ਨੇ ਸਿੱਖ ਇੱਕ ਮੁੰਡਾ ਸਾਡਾ ਸਿੱਖ ਆ ਅਤੇ ਇੱਕ ਵਿਚਾਰਾ ਮੁੰਡਾ ਵਾ ਅਤੇ ਬਹੁਤ ਹੀ ਭਲੇ ਮਸ ਮੁੰਡੇ ਨੇ ਅਤੇ ਇਹਨਾਂ ਨੂੰ ਕਿਸ ਤਰ੍ਹਾਂ ਇੱਥੋਂ ਕੱਢਿਆ ਜਾਵੇ ਕਿਸ ਤਰ੍ਹਾਂ ਮੇਰਾ ਨਾਂ ਕੁਲਦੀਪ ਸਿੰਘ ਹੈ ਜੀ ਮੈਂ ਅਜੇਪਾਲ ਸਿੰਘ ਦਾ ਚਾਚਾ ਲੱਗਦਾ ਜਿਹੜਾ ਮੋਦੀ ਪਿੰਡ ਵਾਲਾ ਬੱਚਾ ਅਸੀਂ ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਸੰਗਤਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਪਿਛਲੇ ਦਿਨੀਂ ਮੀਡੀਆ ਦੇ ਰਾਹੀਂ ਵੀ ਖਬਰਾਂ ਵੇਖੀਆਂ ਜਾਂ ਸੋਸ਼ਲ ਮੀਡੀਆ ਦੇ ਵਿੱਚ ਇਹ ਆਇਆ ਕਿ ਦੋ ਨੌਜਵਾਨ ਮੁੰਡੇ ਜਿਹੜੇ ਅਮਰੀਕਾ ਜਾਣ ਦਾ ਸੁਪਨਾ ਵੇਖਦੇ ਹੋਏ ਡੌਕੀ ਲਾ ਕੇ ਅਮਰੀਕਾ ਜਾਣ ਦੀ ਕੋਸ਼ਿਸ਼ ਕੀਤੀ ਜਿਹੜੇ ਕਿ ਏਜੰਟ ਦੇ ਧੋਖੇ ਦਾ ਸ਼ਿਕਾਰ ਹੋ ਕੇ ਇੰਡੋਨੇਸ਼ੀਆ ਦੇ ਵਿੱਚ ਫਸ ਗਏ ਏਜੰਟ ਨੇ ਉਹਨਾਂ ਨੂੰ ਉੱਥੇ ਬੰਦੀ ਬਣਾ ਕੇ ਰੱਖਿਆ ਸੀ ਲਗਭਗ 9 ਤਰੀਕ ਨੂੰ ਇੱਥੋਂ ਰਵਾਨਗੀ ਪਾਉਂਦੇ ਨੇ ਅਤੇ ਇੰਡੋਨੇਸ਼ੀਆ ਪਹੁੰਚ ਜਾਂਦੇ ਆ 9 ਤੋਂ ਲੱਗ ਕੇ 4 ਦਿਨ ਉਹ ਏਜੰਟ ਦੇ ਤਸ਼ੱਦਦ ਦਾ ਸ਼ਿਕਾਰ ਹੁੰਦੇ ਰਹੇ ਫਿਰ ਜਦੋਂ ਉਹਨਾਂ ਕਿਸੇ ਨਾ ਕਿਸੇ ਤਰੀਕੇ ਨਾਲ ਉੱਥੋਂ ਨਿਕਲਣ ਦੀ ਜਦੋਜਹਿਦ ਕੀਤੀ ਹੈ ਉਹਦੇ ਮਤਹਿਤ ਉਹਨਾਂ ਨੌਜਵਾਨਾਂ ਨੂੰ ਉੱਥੇ ਕਤਲ ਕੇਸ ਦੇ ਵਿੱਚ ਏਜੰਟ ਦੇ ਵੱਲੋਂ ਫਸਾ ਕੇ ਏਅਰਪੋਰਟ ਤੋਂ ਉਹਨਾਂ ਨੂੰ ਅਰੈਸਟ ਕਰ ਲਿਆ ਇੰਡੋਨੇਸ਼ੀਆ ਦੇ ਪੁਲਿਸ ਨੇ ਜਿਹੜੀ ਆ ਕਿ ਸਾਨੂੰ ਸੋਸ਼ਲ ਮੀਡੀਆ ਦੇ ਰਾਹੀਂ ਖਬਰ ਮਿਲਦੀ ਆ ਕਿ ਸਾਡੇ ਬੱਚਿਆਂ ਨੂੰ ਉੱਥੇ ਫਾਂਸੀ ਦੀ ਸਜ਼ਾ ਹੋ ਗਈ ਹੈ ਪਰ ਉਹ ਫਾਂਸੀ ਦੀ ਸਜ਼ਾ ਤਾਂ ਅਜੇ ਫਿਲਹਾਲ ਨਹੀਂ ਹੋਈ ਫਿਰ ਵੀ ਕਾਨੂੰਨੀ ਮੈਟਰ ਜਿਹੜੀ ਕਾਨੂੰਨੀ ਪ੍ਰਕਿਰਿਆ ਉੱਥੇ ਚੱਲਣੀ ਹੈ ਜਿਹਦੇ ਵਿੱਚ ਸਾਡੇ ਲਈ ਹੁਣ ਐਮ ਪੀ ਜਿਹੜੇ ਆਪਣੇ ਅੰਮ੍ਰਿਤਸਰ ਤੋਂ ਗੁਰਜੀਤ ਸਿੰਘ ਔਜਲਾ ਉਹ ਵੀ ਗਏ ਨੇ ਉੱਥੇ ਉਹਨਾਂ ਦੇ ਬੱਚਿਆਂ ਦੀ ਸਾਰ ਲਈ ਹੈ ਬਾਕੀ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੁਣ ਅਤੇ ਇੱਥੇ ਮੰਤਰੀਆਂ ਦੇ ਨਾਲ ਵੀ ਸੰਪਰਕ ਹੋਇਆ ਏਜੰਟ ਦੇ ਬੇਸ਼ੱਕ ਐਫ ਆਈ ਆਰ ਹੋ ਗਈ ਹੈ ਪਰ ਇਹ ਜਿਹੜੀ ਕਾਨੂੰਨੀ ਪ੍ਰਕਿਰਿਆ ਉਹ ਇੰਡੀਆ ਆਪਣੇ ਪੰਜਾਬ ਗੌਰਮੈਂਟ ਵੱਲੋਂ ਵੀ ਕੋਈ ਏਜੰਟਾਂ ਦੇ ਸ਼ਿਕੰਜਾ ਕੱਸਣ ਦੀ ਜਿਹੜੀ ਅਜੇ ਕੀਤੀ ਨਹੀਂ ਗਈ ਜਿਹੜੀ ਕਿ ਅਸੀਂ ਮੰਗ ਕਰਦੇ ਹਾਂ ਕਿ ਏਜੰਟਾਂ 'ਤੇ ਵੀ ਸ਼ਿਕੰਜਾ ਕੱਸਿਆ ਜਾਵੇ ਜਿਹੜੇ ਆਉਣ ਹੋਰ ਬੱਚੇ ਉਹ ਬਚ ਸਕਣ ਅਤੇ ਜਿਹੜੇ ਇਹ ਬੱਚੇ ਫਸ ਚੁੱਕੇ ਨੇ ਦੇਸ਼ ਵਿਦੇਸ਼ ਦੇ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਹੁਣ ਇਹਨਾਂ ਦਾ ਕਿ ਸਹਿਯੋਗ ਕੀਤਾ ਜਾਵੇ ਇਹ ਜਿਹੜੇ ਬੱਚੇ ਆ ਉਹ ਆਪਣੇ ਘਰ ਆ ਸਕਣ।